गुरमुख प्यारियो, अज दी ये कथा कि बाबा जी ने किहड़ा एक शब्द जपण लई दसिया ते जपण वाले दे सारे कारज रास हो गए। बाबा जी नानकसर कलेरां वाले नानकसर कलेरां विखे विराजमान हन। संगत दूरों नेड़ों आ के लाभ लैंदी है। बाबा आनंद सिंह जी की बरसी उपर श्री गुरु ग्रंथ साहब जी के अखंड पाठां दे भोग पाए। उपरंत बाबा ईश्वर सिंह जी ने आप बचन कीते अते बचन करदियां कहण लगे, समा बड़ा खतरनाक आ रहा है, इस वास्ते होर कुछ समा अखंड पाठ साहब दियां लड़ियां चलणगियां। अते पाठी सिंघां नूं भी बेनती कर दित्ती तां होर अखंड पाठ साहब रखे गए, जो कि 20 दिन चलदे रहे अते 20वें दिन पूर्णमाशी उपर सारी समाप्ति होई अते 1760 अखंड पाठ होए अते हुक्मनामा आया तनासरी महला पंजवां अंग 673, तुम दाते ठाकुर प्रतपालक ना एक खसम हमारे, निमख निमख तुम ही प्रतपालो हम बारक तुमरे तारे, जेहवा एक कवन गुण कही है बेसुमार बेअंत स्वामी, तेरो अंत न किन्ही लई है रहाओ, कोट पराध हमारे खंड हो अनिक विधि समझाव हो, हम अज्ञान अल्प मत थोरी तुम आपन बिरद रखावो, तुमरी शरण तुम्हारी आशा तुम ही सजन सुहेले, राखो राखन हार दयाला नानक करके गोले। उपरंत बाबा जी ने बचन कीते अते बचना विच फरमाया, गुरु की संगत ये 1760 खंड पाठां दी शक्ति भाव उसका बल इस हुक्मनामे विच है, ते जेड़ा इसका जाप करेगा उसनू किसे गल का घाटा नहीं रहेगा। तां उस संगत विच बैठा जगराओं तो एक लड़का ये बचन उसने भी सुनिया ते मन विच सोचिया कि बाबा जी का बचन मैं मन्नांगा अते इस शब्द का जाप करिया करांगा, हो सकता है मेरे दिन बदल जाण, क्योंकि घर विच गरीबी बड़ी सी, एक डंग रोटी पकदी सी ते कदे भुखा ही सौं जांदा सी अते बाबा केर सिंह जी तो हारमोनीयम भी सिख्या करदा सी, कदे कदे दीवान विच शब्द भी पढ़ लिया करदा सी, आवाज़ चंगी सी, नानकियां तो लगन लगी सी, नाना भी ते मामा भी दोवें कीर्तन करिया करदे सन। ते एक दिन इस दा शब्द सुन के बाबा ईश्वर सिंह जी ने बचन कीता कि ये मुंडा नाने ते मामे नालों भी अगे वध गया है, ये साखी प्रोफेसर दर्शन सिंह रागी दी है अते उन्होंने अपने मुखारबिंद तो सुनाई नानकसर वरसी उपर, अते उन्हां दी ये रिकॉर्डिंग भी मेरे कोल मौजूद है ते छेती ही NVI चैनल ते यूट्यूब ते पा देवांगे, ते उस विच ही ये शब्द बारे दसिया है ते नाल ये भी दसिया कि दास उस दिन तो अज तक सवेरे इस शब्द का जाप करता है, क्योंकि प्रोफेसर साहब की जगराओं रहिंदियां दी हालत बड़ी पतली सी, क्योंकि जगराओं विजयनगर विखे दास दे ताया भाई वाहिगुरु सिंह जी ने घर विच छोटा जिहा गुरद्वारा बनाया होया सी अते उत्थे प्रोफेसर साहब जपजी साहब दीआं रौलां लाया करदे सन अते जो भी पाठी सिंह रौलां लाउंदे हन ये मजबूरी करके लाउंदे हन, कोई विरला होवेगा जो शौक करके लाउंदा होवेगा, इसलिए भाई पाठी सिंघां दी वध तो वध सेवा करिया करो। अते बाबा आनंद सिंह जी भी बचन करदे सन कि भाई ये पाठी सज्जर गऊ हन, जिन्नी सेवा करोगे उतना फल पाओगे। अते कोई समा आया प्रोफेसर साहब सारे सिख जगत विच मशहूर हो गए, पर सिर्फ इत्थे ही बस नहीं बल्कि 1985-86 विच सिख जगत की सब तो उच्ची स्टेज जथेदार श्री अकाल तख्त साहब बन गए। बस फिर की सी, फिर तो आप जी नूं सिरे की शोहरत मिल गई,
ਅਤੇ ਪ੍ਰੋਫੈਸਰ ਦਰਸ਼ਨ ਸਿੰਘ ਜੀ ਦੀ ਮਾਤਾ ਜੀ, ਉਹਨਾਂ ਦੀ ਬਾਬਾ ਜੀ ਦੇ ਘਰ ਦੇ ਉੱਤੇ ਬਹੁਤ ਸ਼ਰਧਾ ਸੀ ਅਤੇ ਤਕਰੀਬਨ 10-12 ਸਾਲ ਉਹਨਾਂ ਨੇ ਨਾਨਕਸਰ ਕਲੇਰਾਂ ਵਿਖੇ ਹੀ ਗੁਜ਼ਾਰੇ ਹਨ। ਅਤੇ ਬਾਬਾ ਕੁੰਦਨ ਸਿੰਘ ਜੀ ਦੇ ਬਾਗ ਵਿੱਚ ਕਮਰਾ ਲਿਆ ਹੋਇਆ ਸੀ ਅਤੇ ਜਦੋਂ ਕਣਕਾਂ ਵੱਢ ਲਈਆਂ ਜਾਂਦੀਆਂ ਸਨ ਤਾਂ ਬਾਬਾ ਜੀ ਦੀ ਦੱਸੀ ਮਰਿਆਦਾ ਅਨੁਸਾਰ ਵਾਹਿਗੁਰੂ ਵਾਹਿਗੁਰੂ ਕਹਿ ਕੇ ਆਪ ਕਣਕ ਦੀਆਂ ਬੱਲੀਆਂ ਚੁਗਦੇ ਸਨ ਅਤੇ ਆਪ ਕਣਕ ਕੱਢਣੀ ਅਤੇ ਉਸਨੂੰ ਪੀਣਾ ਅਤੇ ਹੱਥੀ ਦੇਗ ਤਿਆਰ ਕਰਨੀ ਅਤੇ ਸਤਿਗੁਰ ਦੇ ਭੋਗ ਵਾਸਤੇ ਭੇਟਾ ਕਰਨੀ। ਇੱਦਾਂ ਕਰਦਿਆਂ ਦਾਸ ਨੇ ਉਹਨਾਂ ਨੂੰ ਅੱਖੀ ਦੇਖਿਆ ਹੈ। ਪ੍ਰੋਫੈਸਰ ਸਾਹਿਬ ਦੀ ਮਾਤਾ ਬਹੁਤ ਸ਼ਰਧਾ ਸੀ। ਐਵੇਂ ਤਾਂ ਨਹੀਂ ਇਸ ਤਰ੍ਹਾਂ ਦੇ ਪੁੱਤਰ ਪੈਦਾ ਹੁੰਦੇ ਜਿਸ ਦੇ ਮਾਤਾ ਪਿਤਾ ਜਿਤਨੀ ਆਰਾਧਨਾ ਜ਼ਿਆਦਾ ਕਰਨਗੇ ਉਤਨਾ ਉਸਦਾ ਪੁੱਤਰ ਗੁਣਵਾਨ ਹੋਵੇਗਾ। ਜਿਵੇਂ ਪੁੱਛੋ ਵਾਲੇ ਬਾਬਾ ਜੀ ਦੇ ਕੋਲ ਕੋਈ ਜੱਟ ਆਉਂਦਾ ਸੀ ਅਤੇ ਇੱਕ ਦਿਨ ਕਹਿਣ ਲੱਗਾ, ਬਾਬਾ ਪੁੱਤਰ ਦੀ ਲੋੜ ਹੈ। ਪੁੱਛਿਆ, ਕਿਹੋ ਜਿਹਾ ਲੈਣਾ ਹੈ? ਬਟੀਰਬਾਜ, ਕਬੂਤਰਬਾਜ, ਕੋਈ ਟਾਂਗੇ ਵਾਲਾ ਜਾਂ ਕੋਈ ਟੇਸ਼ਨ ਦਾ ਕੁਲੀ, ਕਿਹੋ ਜਿਹਾ? ਨਹੀਂ ਬਾਬਾ, ਚੰਗਾ ਲੈਣਾ ਹੈ। ਆਖਿਆ, ਫਿਰ ਚੰਗੇ ਵਾਸਤੇ ਕੁਝ ਕਰ, ਨਾਮ ਜਪ ਨਿਤਨੇਮ ਕਰ, ਕੁਝ ਕਰੇਗਾ ਤਾਂ ਪੁੰਨ ਬਲਵਾਨ ਹੋਣਗੇ, ਤਾਂ ਜੋ ਆਵੇਗਾ ਤੇ ਸੁੱਖ ਦੇਵੇਗਾ। ਸੋ ਕਹਿਣ ਤੋਂ ਭਾਵ ਕਿ ਨਾਨਕਸਰ ਕਲੇਰਾਂ ਨਾਲ ਇਹ ਸ਼ੁਰੂ ਤੋਂ ਜੁੜੇ ਹੋਏ ਸਨ। ਇੱਕ ਦੋ ਪੁਸਤਕਾਂ ਵੀ ਪ੍ਰੋਫੈਸਰ ਸਾਹਿਬ ਨੇ ਲਿਖੀਆਂ ਹਨ, ਉਹਨਾਂ ਵਿੱਚ ਵੀ ਨਾਨਕਸਰ ਦਾ ਜ਼ਿਕਰ ਕੀਤਾ ਹੈ। ਜਿਵੇਂ ਕਿ ਇੱਕ ਥਾਂ 'ਤੇ ਦੱਸਿਆ ਕਿ ਜਦੋਂ ਇਹਨਾਂ ਦੇ ਘਰ ਬੇਟਾ ਹੋਇਆ ਤਾਂ ਉਹ ਨਾਮ ਰੱਖਣ ਲਈ ਬਾਬਾ ਈਸ਼ਰ ਸਿੰਘ ਜੀ ਦੇ ਚਰਨਾਂ ਵਿੱਚ ਲੈ ਕੇ ਆਏ ਅਤੇ ਉਸੇ ਦਿਨ ਹੀ ਭਾਈ ਹਰਬੰਸ ਸਿੰਘ ਜਗਾਦਰੀ ਵਾਲੇ ਉਹ ਵੀ ਆਪਣੇ ਲੜਕੇ ਦਾ ਨਾਮ ਰੱਖਣ ਲਈ ਬਾਬਾ ਜੀ ਕੋਲ ਲੈ ਕੇ ਆਏ। ਦੋਨਾਂ ਨੇ ਬਾਬਾ ਈਸ਼ਰ ਸਿੰਘ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਜੀ ਇਹਨਾਂ ਦੇ ਨਾਮ ਰੱਖਣੇ ਹਨ। ਬਾਬਾ ਜੀ ਪ੍ਰਸੰਨ ਹੋਏ ਅਤੇ ਕਹਿਣ ਲੱਗੇ, ਅੱਜ ਹੁਕਮਨਾਮਾ ਆਇਆ ਸੀ ਗੁਰਪੂਰੈ ਕਿਰਪਾ ਧਾਰੀ, ਇਸ ਲਈ ਦਰਸ਼ਨ ਸਿੰਘ ਦੇ ਬੇਟੇ ਦਾ ਨਾਮ ਗੁਰਪਾਲ ਸਿੰਘ ਰੱਖ ਦਿੱਤਾ ਅਤੇ ਹਰਬੰਸ ਸਿੰਘ ਦੇ ਬੇਟੇ ਦਾ ਨਾਮ ਗੁਰਚਰਨ ਸਿੰਘ ਰੱਖ ਦਿੱਤਾ। ਸੋ ਇਸ ਤਰ੍ਹਾਂ ਦੀਆਂ ਬੇਅੰਤ ਸਾਖੀਆਂ ਹੋਣਗੀਆਂ। ਸੋ ਹੁਣ ਦੇਖੋ ਕਿ ਬਾਬਾ ਜੀ ਦਾ ਇੱਕ ਬਚਨ ਮੰਨਿਆ ਅਤੇ ਗੁਰਬਾਣੀ ਦੇ ਇੱਕ ਸ਼ਬਦ ਦਾ ਜਾਪ ਕੀਤਾ। ਸੋ ਕਹਿਣ ਤੋਂ ਭਾਵ ਕਿ ਜਿਵੇਂ ਇੱਕ ਸੰਕਟ ਮੋਚਨ ਜਾਂ ਸ਼ਰਧਾ ਪੂਰਨ ਗੁਟਕੇ ਛਪੇ ਹੋਏ ਹਨ ਅਤੇ ਕਈ ਇਸ ਦੇ ਉੱਤੇ ਕਿੰਤੂ ਕਰਦੇ ਹਨ ਕਿ ਇਹ ਨਹੀਂ ਛਪਣੇ ਚਾਹੀਦੇ, ਬਾਣੀ ਇਸ ਤਰ੍ਹਾਂ ਫਾਇਦਾ ਨਹੀਂ ਕਰਦੀ, ਪਰ ਪ੍ਰੋਫੈਸਰ ਦਰਸ਼ਨ ਸਿੰਘ ਰਾਗੀ ਦੀ ਇਹ ਸਾਖੀ ਸੁਣ ਕੇ ਉਹਨਾਂ ਦੇ ਸ਼ੰਕੇ ਵੀ ਦੂਰ ਹੋ ਜਾਣੇ ਚਾਹੀਦੇ ਹਨ ਅਤੇ ਇਹ ਨਾਨਕਸਰ ਸੰਪਰਦਾ ਦੀ ਸਿੱਖ ਪੰਥ ਨੂੰ ਬੜੀ ਦੇਣ ਹੈ। ਬਾਬਾ ਆਨੰਦ ਸਿੰਘ ਜੀ ਤੋਂ ਵਰੋਸ ਆਏ ਸੰਤ ਮਹਾਰਾਜ ਸੰਤ ਸੁਜਾਨ ਸਿੰਘ ਜੀ ਦਿੱਲੀ ਵਾਲੇ, ਬਾਬਾ ਜੀ ਤੋਂ ਬੇਅੰਤ ਖੁਸ਼ੀਆਂ ਲਈਆਂ ਅਤੇ ਜਿਵੇਂ ਕਹਾਵਤ ਹੈ, ਬਾਬਾ ਆਨੰਦ ਸਿੰਘ ਜਿਹਾ ਰਿਸ਼ੀ ਨਾ ਕੋਈ ਹੋਇਆ ਨਾ ਕੋਈ ਹੋਸੀ। ਅਤੇ ਨਾਲ ਇਸ ਗੱਲ ਵਿੱਚ ਵੀ ਕੋਈ ਅੱਤ ਕਥਨੀ ਨਹੀਂ ਕਿ ਸੰਤ ਸੁਜਾਨ ਸਿੰਘ ਜੀ ਵਰਗਾ ਕੀਰਤਨੀਆਂ ਨਾ ਕੋਈ ਹੋਇਆ ਅਤੇ ਨਾ ਕੋਈ ਹੋਸੀ। ਅਤੇ ਹੋਰ ਭਾਈ ਬਹਾਦਰ ਸਿੰਘ ਜੀ ਜਲੰਧਰ ਵਾਲੇ, ਭਾਈ ਮੂਛਾ ਸਿੰਘ ਜੀ ਕਪੂਰਥਲੇ ਵਾਲੇ ਅਤੇ ਹੋਰ ਬਾਬਾ ਈਸ਼ਰ ਸਿੰਘ ਜੀ ਤੋਂ ਵਰੋਸ ਆਏ ਪ੍ਰੋਫੈਸਰ ਦਰਸ਼ਨ ਸਿੰਘ, ਭਾਈ ਹਰਬੰਸ ਸਿੰਘ ਜਗਾਦਰੀ ਵਾਲੇ, ਸੰਤ ਬਾਬਾ ਰਾਮ ਸਿੰਘ ਜੀ ਸਿੰਘੜੇ ਵਾਲੇ। ਬਾਬਾ ਰਾਮ ਸਿੰਘ ਜੀ ਬਹੁਤ ਹੀ ਹਰਮਨ ਪਿਆਰੇ, ਕੀਰਤਨੀਏ ਅਤੇ ਬਹੁਤ ਨਿਮਰਤਾ ਵਾਲੇ ਮਹਾਂਪੁਰਸ਼ ਸਨ। ਭਾਵੇਂ ਕਿ ਅੱਜ ਸਾਡੇ ਵਿੱਚ ਨਹੀਂ ਰਹੇ ਪਰ ਉਹਨਾਂ ਦੀ ਯਾਦ ਹਮੇਸ਼ਾ ਬਣੀ ਹੋਈ ਹੈ। ਹੋਰ ਭਾਈ ਗੁਰਚਰਨ ਸਿੰਘ ਜੀ ਰਸੀਆ, ਭਾਈ ਦਵਿੰਦਰ ਸਿੰਘ ਜੀ ਸੋਢੀ ਲੁਧਿਆਣੇ ਵਾਲੇ, ਇੱਕ ਭਾਈ ਗੁਰਬਚਨ ਸਿੰਘ ਜੀ ਲਾਲੀ ਦਿੱਲੀ ਵਾਲੇ ਅਤੇ ਭਾਈ ਚਮਨਜੀਤ ਸਿੰਘ ਜੀ ਲਾਲ ਦਿੱਲੀ ਵਾਲੇ। ਭਾਈ ਗੁਰਬਚਨ ਸਿੰਘ ਜੀ ਤਾਂ ਜਦੋਂ ਕੀਰਤਨ ਕਰਦੇ ਹਨ ਤਾਂ ਉਹਨਾਂ ਦੇ ਕੀਰਤਨ 'ਚੋਂ ਸੰਤ ਸੁਜਾਨ ਸਿੰਘ ਦੀ ਝਲਕ ਪੈਂਦੀ ਹੈ ਅਤੇ ਭਾਈ ਚਮਨਜੀਤ ਸਿੰਘ ਜੀ ਨੂੰ ਵੀ ਸੰਤ ਸੁਜਾਨ ਸਿੰਘ ਜੀ ਤੋਂ ਹੀ ਜਾਗ ਲੱਗੀ। ਉਂਝ ਭਾਵੇਂ ਇਹਨਾਂ ਦਾ ਕੀਰਤਨ ਹੂਬ ਹੂ ਭਾਈ ਹਰਬੰਸ ਸਿੰਘ ਜਗਾਦਰੀ ਵਾਲਿਆਂ ਵਰਗਾ ਹੈ, ਉਹਨਾਂ ਦਾ ਭੁਲੇਖਾ ਪਾਉਂਦਾ ਹੈ, ਪਰ ਜਾਗ ਮਹਾਰਾਜ ਜੀ ਤੋਂ ਹੀ ਲੱਗੀ ਕਿਉਂਕਿ ਵੈਸੇ ਵੀ ਸੰਤ ਸੁਜਾਨ ਸਿੰਘ ਜੀ ਦੀਆਂ ਤਰਜ਼ਾਂ ਮਹਿੰਗੀਆਂ ਭਾਵ ਔਖੀਆਂ ਹਨ। ਅਤੇ ਇੱਕ ਕੀਰਤਨੀਏ ਸਨ ਭਾਈ ਜੋਰਾਵਰ ਸਿੰਘ ਜੀ, ਬੜੇ ਪਿਆਰ ਵਾਲੇ ਕੀਰਤਨੀਏ ਸਨ, ਪ੍ਰੋਫੈਸਰ ਦਰਸ਼ਨ ਸਿੰਘ ਜੀ ਦੇ ਮਾਸੀ ਦੇ ਪੁੱਤਰ ਸਨ।
ਅਤੇ ਕੀਰਤਨ ਵੇਲੇ ਪ੍ਰੋਫੈਸਰ ਦਰਸ਼ਨ ਸਿੰਘ ਜੀ ਦਾ ਭੁਲੇਖਾ ਪੈ ਜਾਂਦਾ ਸੀ ਅਤੇ ਬਾਬਾ ਈਸ਼ਰ ਸਿੰਘ ਜੀ ਤੋਂ ਬਾਅਦ ਬਾਬਾ ਕੁੰਦਨ ਸਿੰਘ ਜੀ ਨੇ ਬੇਅੰਤ ਉੱਪਰ ਕਿਰਪਾ ਕੀਤੀ। ਪਰ ਸਭ ਤੋਂ ਵੱਡੀ ਬਖਸ਼ਿਸ਼ ਸਿੱਖ ਜਗਤ ਦੇ ਪ੍ਰਸਿੱਧ ਕੀਰਤਨੀਏ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਬੀਬੀ ਕੌਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ ਅਤੇ ਉਹਨਾਂ ਤੋਂ ਅਨੇਕਾਂ ਕੀਰਤਨੀਏ ਵਰੋਸਾਏ ਹੋਏ ਹਨ ਅਤੇ ਦਿਨ ਰਾਤ ਇੱਕ ਕਰਕੇ ਗੁਰਮਤਿ ਦਾ ਪ੍ਰਚਾਰ ਕਰ ਰਹੇ ਹਨ ਅਤੇ ਇੱਕ ਹਨ ਭਾਈ ਗੁਰਪ੍ਰੀਤ ਸਿੰਘ ਜੀ ਰਿੰਕੂ ਵੀਰ ਜੀ ਬੰਬੇ ਵਾਲੇ ਅਤੇ ਉਹਨਾਂ ਉੱਪਰ ਵੀ ਬਾਬਾ ਕੁੰਦਨ ਸਿੰਘ ਜੀ ਨੇ ਹੀ ਕਿਰਪਾ ਕੀਤੀ ਹੈ। ਇਹਨਾਂ ਦਾ ਪਿਛੋਕੜ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਹੈ, ਪਰ ਬਾਬਾ ਕੁੰਦਨ ਸਿੰਘ ਜੀ ਨੇ 35 ਸਾਲ ਪਹਿਲਾਂ ਇਹਨਾਂ ਦੇ ਪਿਤਾ ਜੀ ਨੂੰ ਬੰਬੇ ਜਾ ਕੇ ਕਾਰੋਬਾਰ ਕਰਨ ਲਈ ਹੁਕਮ ਕਰ ਦਿੱਤਾ ਅਤੇ ਉਹਨਾਂ ਨੇ ਸਤਿਵਚਨ ਕਰਕੇ ਉੱਥੇ ਜਾ ਕੇ ਕਾਰੋਬਾਰ ਸ਼ੁਰੂ ਕਰ ਲਿਆ। ਉਸ ਸਮੇਂ ਰਿੰਕੂ ਵੀਰ ਜੀ ਤਾਂ ਹਜੇ ਛੋਟੇ ਹੀ ਹੋਣਗੇ, ਪਰ ਉਹ ਜਾਣਦੇ ਸਨ ਕਿ ਬੰਬੇ ਸ਼ਹਿਰ ਨੂੰ ਇਹਨਾਂ ਦੇ ਰਾਹੀਂ ਹੀ ਤਾਰਨਾ ਹੈ। ਜਿਵੇਂ ਬਾਬਾ ਆਨੰਦ ਸਿੰਘ ਜੀ ਨੇ ਸੰਤ ਸੁਜਾਨ ਸਿੰਘ ਜੀ ਬਾਰੇ ਬਚਨ ਕੀਤਾ ਸੀ ਕਿ ਜੇ ਇਹ ਮੁੰਡਾ ਦਿੱਲੀ ਕੀਰਤਨ ਕਰੇ ਤਾਂ ਬੜਾ ਮੁੱਲ ਪਵੇਗਾ, ਕਿਉਂਕਿ ਉਹ ਤਾਂ ਸਭ ਕੁਝ ਜਾਣਦੇ ਸਨ ਅਤੇ ਦਿੱਲੀ ਵਿੱਚ ਕੀ ਰੰਗ ਭਾਗ ਲੱਗੇ ਉਹ ਸਾਰੇ ਜਾਣਦੇ ਹਾਂ। ਅਤੇ ਅੱਜ ਰਿੰਕੂ ਵੀਰ ਜੀ ਨੇ ਕਿਵੇਂ ਅੰਮ੍ਰਿਤ ਵੇਲਾ ਟਰੱਸਟ ਬਣਾਇਆ ਹੈ ਅਤੇ ਅੰਮ੍ਰਿਤ ਵੇਲਾ ਸੰਭਾਲ ਰਹੇ ਹਨ, ਇਹ ਵੀ ਕਿਰਪਾ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੀ ਹੈ। ਬਾਬਾ ਕੁੰਦਨ ਸਿੰਘ ਜੀ ਆਪ ਕਥਨੀ ਨਹੀਂ ਸਨ ਕਰਦੇ, ਕਿਉਂਕਿ ਇੱਕ ਵਾਰ ਬਾਬਾ ਜੀ ਦੇ ਸਮੇਂ ਕੀਰਤਨ ਕਰਦਿਆਂ ਕਥਨੀ ਕੀਤੀ ਤਾਂ ਕਿਸੇ ਸਿੰਘ ਨੇ ਜਾ ਕੇ ਬਾਬਾ ਈਸ਼ਰ ਸਿੰਘ ਜੀ ਨੂੰ ਦੱਸਿਆ ਕਿ ਅੱਜ ਕੁੰਦਨ ਸਿੰਘ ਨੇ ਕਥਨੀ ਬਹੁਤ ਸੁੰਦਰ ਕੀਤੀ ਹੈ। ਤਾਂ ਬਾਬਾ ਈਸ਼ਰ ਸਿੰਘ ਜੀ ਨੇ ਬਚਨ ਕੀਤਾ, ਕੁੰਦਨ ਤੂੰ ਕਥਨੀ ਨਹੀਂ ਕਰਨੀ, ਤੂੰ ਕਰਨੀ ਕਰਨੀ ਹੈ, ਭਾਵ ਕੇ ਅਮਲ ਕਰਕੇ ਦਿਖਾਉਣਾ ਹੈ। ਤਾਂ ਸਤ ਬਚਨ ਕੀਤਾ ਅਤੇ ਇਸ ਲਈ ਸਾਰੀ ਉਮਰ ਕੇਵਲ ਸੇਵਾ ਅਤੇ ਸਿਮਰਨ ਹੀ ਕੀਤਾ ਹੈ। ਅਤੇ ਕਈ ਇਸ ਗੱਲ ਨੂੰ ਲੈ ਕੇ ਟਿਚਰਾਂ ਵੀ ਕਰਦੇ ਸਨ ਕਿ ਕੁੰਦਨ ਸਿੰਘ ਨੂੰ ਤਾਂ ਬੋਲਣਾ ਹੀ ਨਹੀਂ ਆਉਂਦਾ, ਇਸ ਲਈ ਇਹ ਨਹੀਂ ਬੋਲਦੇ। ਪਰ ਉਹਨਾਂ ਨੂੰ ਕੀ ਪਤਾ ਕਿ ਜਿਨ੍ਹਾਂ ਦੇ ਅੱਖ ਦੇ ਇਸ਼ਾਰੇ ਵਿੱਚ ਪਤਾ ਨਹੀਂ ਕਿੰਨੇ ਕੁ ਬੋਲਣ ਲੱਗ ਜਾਣਗੇ, ਉਹਨਾਂ ਨੂੰ ਆਪ ਬੋਲਣ ਦੀ ਲੋੜ ਵੀ ਕੀ ਹੈ। ਅਤੇ ਇਹਨਾਂ ਦੇ ਸੇਵਕ ਜਿਹੜੇ ਬੋਲਣਗੇ ਉਹਨਾਂ ਦਾ ਅਸਰ ਵੀ ਹੋਵੇਗਾ, ਕਿਉਂਕਿ ਉਹਨਾਂ ਨੂੰ ਨਾਲ ਨਿਮਰਤਾ ਵੀ ਬਖਸ਼ ਦੇਣਗੇ। ਜਿਵੇਂ ਕਿ ਭਾਈ ਸਾਹਿਬ ਗੁਰਕਬਾਲ ਸਿੰਘ ਜੀ ਅਤੇ ਰਿੰਕੂ ਵੀਰ ਜੀ ਬਾਰੇ ਤਾਂ ਤੁਸੀਂ ਸੁਣ ਹੀ ਲਿਆ ਹੈ, ਅਤੇ ਇਹਨਾਂ ਤੋਂ ਇਲਾਵਾ ਬਾਗ ਵਿੱਚ ਬਿਹੰਗਮ ਜਿਵੇਂ ਕਿ ਸਭ ਤੋਂ ਪਹਿਲੇ ਬਾਬਾ ਭਜਨ ਸਿੰਘ ਜੀ, ਜਿਨ੍ਹਾਂ ਨੂੰ ਗਿਆਨੀ ਕਹਿ ਕੇ ਵੀ ਸਾਰੇ ਪੁਕਾਰਦੇ ਸਨ, ਬੜੀਆਂ ਬੜੀਆਂ ਸਟੇਜਾਂ 'ਤੇ ਜਾ ਕੇ ਬੋਲਣ ਦਾ ਮੌਕਾ ਮਿਲਿਆ। ਹੋਰ ਬਾਬਾ ਗੁਰਮੇਲ ਸਿੰਘ ਜੀ, ਬਾਬਾ ਤਜਿੰਦਰ ਸਿੰਘ ਜੀ ਜਿੰਦੂ ਅਤੇ ਬਾਬਾ ਸੁਖਦੇਵ ਸਿੰਘ ਜੀ ਭੁੱਚੋ ਵਾਲੇ, ਜਿਨ੍ਹਾਂ ਬਾਰੇ ਕੁਝ ਦੱਸਣ ਦੀ ਲੋੜ ਹੀ ਨਹੀਂ, ਭਾਵ ਕੀ ਕਿ ਪ੍ਰਤੱਖ ਨੂੰ ਪ੍ਰਮਾਣ ਦੇਣ ਦੀ ਲੋੜ ਨਹੀਂ। ਉਹਨਾਂ ਦਾ ਜੀਵਨ ਤਾਂ ਇੱਕ ਖੁੱਲ੍ਹੀ ਕਿਤਾਬ ਵਾਂਗ ਹੈ ਅਤੇ ਸਭ ਕੋਈ ਦੇਖ ਰਿਹਾ ਹੈ। ਪਹਿਲੇ ਮਹਾਂਪੁਰਖਾਂ ਦੀਆਂ ਸਾਖੀਆਂ ਅਸੀਂ ਸੁਣੀਆਂ ਹਨ, ਪਰ ਬਾਬਾ ਸੁਖਦੇਵ ਸਿੰਘ ਜੀ ਨੂੰ ਤਾਂ ਅੱਖੀਂ ਦੇਖ ਰਹੇ ਹਾਂ। ਔਰ ਇਹਨਾਂ ਦੀ ਮੁਸ਼ਕਤ ਅਤੇ ਕਾਲ ਕੁਮਾਈ ਦੇਖ ਕੇ ਪਹਿਲੇ ਮਹਾਂਪੁਰਸ਼ਾਂ 'ਤੇ ਹੋਰ ਵੀ ਭਾਵਨਾ ਪ੍ਰਪੱਕ ਹੁੰਦੀ ਹੈ ਅਤੇ ਸੋਚ ਆਉਂਦੀ ਹੈ ਕਿ ਜਿਨ੍ਹਾਂ ਮਹਾਂਪੁਰਸ਼ਾਂ ਦੇ ਸੇਵਾਦਾਰਾਂ ਦੀ ਇੰਨੀ ਕਮਾਈ ਹੈ ਅਤੇ ਉਹਨਾਂ ਦੇ ਮਹਾਂਪੁਰਖਾਂ ਦੀ ਕਿੰਨੀ ਕਮਾਈ ਹੋਵੇਗੀ। ਸੋ ਇਸ ਲਈ ਬਾਬਾ ਸੁਖਦੇਵ ਸਿੰਘ ਜੀ ਦੀ ਕੱਥ ਕਥਾ ਹੈ, ਸੋ ਕਹਿਣ ਸੁਣਨ ਤੋਂ ਪਰੇ ਹੈ। ਬਸ ਇੱਕ ਹੀ ਕੰਮ ਕੀਤਾ ਜਾ ਸਕਦਾ ਹੈ, ਉਹ ਹੈ ਨਮਸਕਾਰ। ਅਨੇਕ ਵਾਰ ਕਰ ਬੰਧਨ ਸੰਤਨ ਊਹਾਂ ਚਰਨ ਗੋਬਿੰਦ ਜੀ ਕੇ ਬਸਣਾ, ਐਸੇ ਮਹਾਂਪੁਰਖਾਂ ਦੇ ਚਰਨਾਂ 'ਤੇ ਅਨੇਕਾਂ ਵਾਰ ਨਮਸਕਾਰ ਨਮਸਕਾਰ, ਕਿਉਂਕਿ ਉਹਨਾਂ ਦੇ ਹਿਰਦੇ 'ਤੇ ਸਦਾ ਪਰਮਾਤਮਾ ਦੇ ਚਰਨ ਵਸਦੇ ਹਨ। ਸੋ ਬਾਬਾ ਸੁਖਦੇਵ ਸਿੰਘ ਜੀ ਨੇ ਜਿੱਥੇ ਬਾਬਾ ਕੁੰਦਨ ਸਿੰਘ ਜੀ ਦੀਆਂ ਬੇਅੰਤ ਖੁਸ਼ੀਆਂ ਲਈਆਂ, ਉੱਥੇ ਬਾਬਾ ਖੇਮ ਸਿੰਘ ਜੀ ਨੇ ਵੀ ਇਹਨਾਂ ਨੂੰ ਬਹੁਤ ਖੁਸ਼ੀਆਂ ਬਖਸ਼ੀਆਂ। ਅਤੇ ਮੌਜੂਦਾ ਸਮੇਂ ਵਿੱਚ ਅੱਜ ਕੱਲ੍ਹ ਬਾਬਾ ਸੁਖਦੇਵ ਸਿੰਘ ਜੀ ਭੁੱਚੋ ਸਾਹਿਬ ਵਿਖੇ ਸੇਵਾ ਨਿਭਾ ਰਹੇ ਹਨ ਅਤੇ ਬਾਬਾ ਮਾਹਰ ਨਾਮ ਸਿੰਘ ਜੀ ਦੀ ਬਰਸੀ ਹਰ ਸਾਲ ਪੋਹ ਦੀ 8 ਨੂੰ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ ਅਤੇ ਨਾਨਕਸਰ ਕਲੇਰਾਂ ਵਿਖੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਬਾਬਾ ਗੁਰਜੀਤ ਸਿੰਘ ਜੀ ਨਿਭਾ ਰਹੇ ਹਨ ਅਤੇ ਹੋਰ ਬਾਬਾ ਗੁਰਚਰਨ ਸਿੰਘ ਜੀ, ਬਾਬਾ ਸੇਵਾ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਮੋਤੀ ਬਾਬਾ ਜੀ ਆਪਣੀਆਂ ਆਪਣੀਆਂ ਡਿਊਟੀਆਂ ਸੰਭਾਲ ਰਹੇ ਹਨ।
सो अज दी ए साखी प्रोफेसर दर्शन सिंह जी दी तुसी सुनी है। अते अज कल प्रोफेसर दर्शन सिंह समेत परिवार अमेरिका विच पीआर हन। सो इस तरह दास ने एक होर महात्मा नू देखिया है कि कोई प्रेमी जाके उन्हां कोल आके किसी कार्ज वास्ते बेनती करता है तां ओ कहिंदे हन कि घर विच श्री गुरु ग्रंथ साहिब जी का सहज पाठ करा ते अरदास करा अते जो हुकमनामा साहिब आवेगा उसका जाप कर, सतगुरु भली करनगे। सो इस तरह दास ने एक होर महापुरखा नू देखिया है कि कोई भी प्रेमी जदों उन्हां कोल आ के किसी कार्ज वास्ते बेनती करता है तां ओ कहिंदे हन कि घर विच श्री गुरु ग्रंथ साहिब जी का सहज पाठ कराओ अते बैठ के सारा सरवण करो अते जो हुकमनामा साहिब आवे उसका जाप करो, सतगुरु भली करनगे। ते जिसने भी उन्हां दा वचन नू मन्या उस दे कार्ज रास होए हन। ये दास ने अखी देखिया है। सो आओ अज आपां भी इन्हां साखियां तो सिख्या प्राप्त करिए। अते हुण है समाप्ति, तो ये साखी चंगी लगे शेयर करो, कमेंट करो, लाइक करो, होर इस तरह दियां साखियां सुन लई NVI नानकसर चैनल नू सबसक्राइब करो। हुण समाप्ति। वाहेगुरु जी का खालसा, वाहेगुरु जी की फतेह।